ਵੈਲਕਮ ਬੈਕ एवरीवन। ਅੱਜ ਦੇ ਇਸ ਵੀਡੀਓ ਦੇ ਵਿੱਚ ਆਪਾਂ ਰੈਫ੍ਰਿਜਰੇਟਰ ਬਾਰੇ ਗੱਲ ਕਰਾਂਗੇ। ਜਦੋਂ ਆਪਾਂ ਆਪਣੇ ਘਰ ਦੇ ਕਿਸੇ ਮੈਂਬਰ ਨੂੰ ਦੇਖਦੇ ਹਾਂ, ਖਾਸ ਕਰ ਕਿਸੇ ਛੋਟੇ ਬੱਚੇ ਨੂੰ, ਕਿ ਉਹ ਫ੍ਰਿਜ ਦਾ ਡੋਰ ਖੁੱਲਾ ਛੱਡ ਕੇ ਖੜਾ ਹੈ, ਤਾਂ ਉਸ ਟਾਈਮ ਤੇ ਆਪਾਂ ਉਸ ਨੂੰ ਕਹਾਂਗੇ ਡੋਂਟ ਹੋਲਡ ਦ ਰੈਫ੍ਰਿਜਰੇਟਰ ਡੋਰ ਓਪਨ। ਉਸ ਨੂੰ ਇਹ ਵੀ ਕਿਹਾ ਜਾ ਸਕਦਾ ਹੈ ਪਲੀਜ਼ ਕਲੋਜ਼ ਦ ਰੈਫ੍ਰਿਜਰੇਟਰ। ਜਦੋਂ ਆਪਾਂ ਕਿਸੇ ਨੂੰ ਇਹ ਕਹਿਣਾ ਹੋਏ ਕਿ ਥੋੜਾ ਨੀਚੇ ਝੁਕ ਕੇ ਫਰੂਟ ਨੀਚੇ ਕ੍ਰਿਸਪੋ ਦੇ ਵਿੱਚ ਰੱਖ ਦੋ, ਉਸ ਟਾਈਮ ਤੇ ਕਹਾਂਗੇ ਲੀਨ ਡਾਊਨ ਐਂਡ ਪਲੇਸ ਦ ਫਰੂਟ ਇਨਸਾਈਡ ਦ ਕ੍ਰਿਸਪੋ। ਜਦੋਂ ਆਪਾਂ ਕਿਸੇ ਨੂੰ ਇਹ ਦੱਸਣਾ ਹੋਏ ਕਿ ਕੋਈ ਚੀਜ਼, ਮੰਨ ਲਓ ਫਰੂਟ ਜੂਸ, ਫ੍ਰਿਜ ਦੇ ਵਿੱਚ ਹੈ, ਤਾਂ ਉਸ ਟਾਈਮ ਤੇ ਆਪਾਂ ਕਹਾਂਗੇ ਫਰੂਟ ਜੂਸ ਇਜ਼ ਇਨ ਦ ਰੈਫ੍ਰਿਜਰੇਟਰ। ਜਦੋਂ ਆਪਾਂ ਕਿਸੇ ਨੂੰ ਇਹ ਕਹਿਣਾ ਹੋਏ ਕਿ ਮਿਲਕ ਯੂਜ਼ ਕਰਕੇ ਇਹਨੂੰ ਫ੍ਰਿਜ ਦੇ ਵਿੱਚ ਵਾਪਿਸ ਰੱਖਣਾ ਨਾ ਭੁੱਲ ਜਾਈਓ, ਤਾਂ ਉਸ ਟਾਈਮ ਤੇ ਆਪਾਂ ਕਹਾਂਗੇ ਡੋਂਟ ਫੋਰਗੇਟ ਟੂ ਪੁੱਟ ਦ ਮਿਲਕ ਬੈਕ ਇਨ ਦ ਫ੍ਰਿਜ। ਜਦੋਂ ਆਪਾਂ ਕਿਸੇ ਨੂੰ ਇਹ ਕਹਿਣਾ ਹੋਏ ਕਿ ਇਹ ਫਰੂਟ ਤੇ ਵੈਜੀਟੇਬਲਸ ਫ੍ਰਿਜ ਦੇ ਵਿੱਚ ਰੱਖ ਦੋ, ਤਾਂ ਉਸ ਟਾਈਮ ਤੇ ਆਪਾਂ ਕਹਾਂਗੇ ਪੁੱਟ them into the refrigerator। ਬਾਰ-ਬਾਰ ਯੂਜ਼ ਕਰਨ ਦੇ ਨਾਲ ਫ੍ਰਿਜ ਗੰਦਾ ਹੋ ਜਾਂਦਾ ਹੈ, ਤਾਂ ਆਪਾਂ ਉਸ ਨੂੰ ਸਾਫ਼ ਵੀ ਕਰਨਾ ਹੁੰਦਾ ਹੈ। ਜਦੋਂ ਆਪਾਂ ਕਿਸੇ ਨੂੰ ਸਾਫ਼ ਕਰਨ ਲਈ ਕਹਿਣਾ ਹੋਏ ਤਾਂ ਕਹਾਂਗੇ ਕਲੀਨ ਆਊਟ ਦ ਰੈਫ੍ਰਿਜਰੇਟਰ। ਜਦੋਂ ਫ੍ਰਿਜ ਦੇ ਵਿੱਚੋਂ ਕੋਈ ਗੰਦੀ ਸਮੈਲ ਆ ਰਹੀ ਹੋਏ ਤਾਂ ਆਪਾਂ ਕਹਾਂਗੇ ਦੇਅਰ ਇਜ਼ ਅ ਨਾਸਟੀ ਸਮੈਲ। ਜਦੋਂ ਆਪਾਂ ਕਿਸੇ ਨੂੰ ਇਹ ਕਹਿਣਾ ਹੋਏ ਕਿ ਫ੍ਰਿਜ ਨੂੰ ਸਾਫ਼ ਕਰਨ ਤੋਂ ਪਹਿਲਾਂ ਬੰਦ ਕਰ ਦਿਓ, ਤਾਂ ਕਹਾਂਗੇ ਟਰਨ ਆਫ ਦ ਫ੍ਰਿਜ ਟੂ ਕਲੀਨ ਇਟ। ਫ੍ਰਿਜ ਵਿੱਚ ਸਮਾਨ ਰੱਖਣ ਵਾਲੇ ਜਾਂ ਫ੍ਰਿਜ ਦੀ ਸਫਾਈ ਕਰਨ ਵਾਲੇ ਜੇ ਬਾਈ ਚਾਂਸ ਕੋਈ ਸ਼ੌਕ ਲੱਗ ਜਾਏ, ਤਾਂ ਤੁਸੀਂ ਕਹੋਗੇ ਆਈ ਗੋਟ ਅ ਸ਼ੌਕ ਫਰੋਮ ਦ ਰੈਫ੍ਰਿਜਰੇਟਰ। ਸਾਹਮਣੇ ਪਿਕ ਦੇ ਵਿੱਚ ਤੁਹਾਨੂੰ ਕੁਝ ਵਰਡਸ ਲਿਖੇ ਹੋਏ ਨਜ਼ਰ ਆ ਰਹੇ ਨੇ, ਜੋ ਵਰਡਸ ਫ੍ਰਿਜ ਦੇ ਨਾਲ ਹੀ ਰਿਲੇਟਿਡ ਹਨ। ਤੁਸੀਂ ਇਹਨਾਂ ਵਿੱਚੋਂ ਕੋਈ ਵੀ 5 ਵਰਡਸ ਚੂਜ਼ ਕਰੋ ਅਤੇ ਉਹਨਾਂ ਦੇ ਸੈਂਟੈਂਸਿਸ ਬਣਾ ਕੇ ਨੀਚੇ ਕਮੈਂਟ ਬਾਕਸ ਦੇ ਵਿੱਚ ਰਿਪਲਾਈ ਕਰੋ। I hope you would like this attempt too. Kindly like, share and subscribe. Stay connected, stay advanced.